ਦੇਖੋ ਅੱਜ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਦੇ ਵਿੱਚ ਅੰਤਰਰਾਸ਼ਟਰੀ ਦਿਵਸ ਵਾਲੇ ਦਿਨ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸੀਗਾ ਔਰ ਇਹਦੇ ਵਿੱਚ ਸਾਰੇ ਉਹ ਸ਼ਖਸੀਅਤਾਂ ਨੂੰ ਇਨਵਾਈਟ ਕੀਤਾ ਗਿਆ ਜਿਵੇਂ ਡਾਕਟਰ ਰਮੇਸ਼ ਮਹਾਜਨ ਜੀ ਨੇ ਸਰਦਾਰ ਸਵਰਨ ਸਿੰਘ ਜੀ ਨੇ ਹੋਰ ਵੀ ਬਹੁਤ ਸਾਰੇ ਉਹ ਲੋਕ ਬੁਲਾਏ ਨੇ ਜਿਨ੍ਹਾਂ ਨੇ ਹਮੇਸ਼ਾ ਨਸ਼ੇ ਦੇ ਖਿਲਾਫ ਜਿਹੜੀ ਹੈ ਜੰਗ ਦੇ ਵਿੱਚ ਸਾਥ ਦਿੱਤਾ ਔਰ ਨਾਲ ਹੀ ਜਿਹੜੇ ਲੋਕ ਕਰੋਨਾ ਮਹਾਂਮਾਰੀ ਦੇ ਦੌਰਾਨ ਜਿਨ੍ਹਾਂ ਨੇ ਹਮੇਸ਼ਾ ਆਪ ਦੇ ਜੀਵਨ ਨੂੰ ਖਤਰੇ 'ਤੇ ਪਾ ਕੇ ਔਰ ਇਨਸਾਨੀਅਤ ਦੇ ਤੌਰ 'ਤੇ ਬੜਾ ਕੰਮ ਕੀਤਾ ਅੱਜ ਸਾਰੇ ਉਹ ਸ਼ਖਸੀਅਤਾਂ ਨੂੰ ਬੁਲਾ ਕੇ ਇੱਥੇ ਪ੍ਰੋਗਰਾਮ ਜਿਹੜਾ ਅੰਤਰਰਾਸ਼ਟਰੀ ਦਿਵਸ 'ਤੇ ਰੱਖਿਆ ਗਿਆ ਸੀਗਾ ਔਰ ਅਸੀਂ ਇਹੋ ਅਹਿਦ ਕਰਦੇ ਹਾਂ ਕਿ ਅਸੀਂ ਸਾਰੇ ਜਣੇ ਇੱਕ ਟੀਮ ਵਰਕ ਇਕੱਠੇ ਹੋ ਕੇ ਇਸ ਲੜਾਈ ਨਾਲ ਜੰਗ ਨਾਲ ਲੜ ਸਕਦੇ ਹਾਂ ਕਿਉਂਕਿ ਨਸ਼ਾ ਸੰਪੂਰਨ ਤੌਰ 'ਤੇ ਜੇ ਅਸੀਂ ਕਹੀਏ ਇਹ ਕਿਤੋਂ ਵੀ ਖਤਮ ਨਹੀਂ ਹੋ ਸਕਦਾ ਬਟ ਨਸ਼ੇ ਨੂੰ ਰੋਕਿਆ ਜਾ ਸਕਦਾ ਜੇ ਅਸੀਂ ਸਾਰੇ ਇਕੱਠੇ ਹੋ ਜਾਈਏ ਕਿਉਂਕਿ ਕਈ ਲੋਕ ਨੇ ਜਿਹੜੇ ਨਸ਼ਾ ਤਸਕਰੀ ਕਰਦੇ ਨੇ ਅਗਾਂਹ ਨੌਜਵਾਨਾਂ ਨੂੰ ਨਸ਼ੇ 'ਤੇ ਲਾਉਂਦੇ ਨੇ ਅਤੇ ਘਰਾਂ ਦੇ ਘਰ ਜਿਹੜੇ ਉਹ ਤਬਾਹ ਹੋ ਜਾਂਦੇ ਆ ਸੋ ਪਰਮਾਤਮਾ ਦੀ ਮਿਹਰ ਤਾਂ ਹੀ ਹੋਣੀ ਹੈ ਜਦੋਂ ਅਸੀਂ ਸਾਰੇ ਅਵੇਅਰ ਹੋਵਾਂਗੇ ਔਰ ਇਸ ਜੰਗ ਦੇ ਵਿੱਚ ਕਿਸੇ ਦੇ ਬੱਚੇ ਨੂੰ ਆਪ ਦਾ ਬੱਚਾ ਸਮਝਦੇ ਹੋਏ ਉਸ ਰੂਪ ਦੇ ਵਿੱਚ ਆਪਣੇ ਬੱਚੇ ਦਾ ਰੂਪ ਦੇਖਦੇ ਹੋਏ ਇਨਸਾਨੀਅਤ ਅੰਦਰ ਜਿੰਦਾ ਹੋਏਗੀ ਸਾਡੇ ਅੰਦਰ ਤਾਂ ਇਹ ਲੜਾਈ ਜਿੱਤੀ ਜਾ ਸਕਦੀ ਆ ਔਰ ਕਾਫੀ ਹੱਦ ਤੱਕ ਇਸ ਲੜਾਈ ਦੇ ਵਿੱਚ ਖਾਸ ਤੌਰ 'ਤੇ ਮੈਂ ਆਪਣੇ ਇਲਾਕੇ ਦੇ ਵਿੱਚ ਤਾਂ ਕਾਫੀ ਸਕਸੈਸਫੁਲ ਰਿਹਾ ਕਿਉਂਕਿ ਮੈਨੂੰ ਬੜੀ ਸਪੋਰਟ ਮਿਲੀ ਆ ਮੇਰੇ ਸਰਪੰਚਾਂ ਕੋਲੋਂ ਮੇਰੇ MCs ਕੋਲੋਂ ਔਰ ਜਿੰਨੇ ਵੀ ਇਲਾਕੇ ਦੇ ਮੋਹਤਬਾਰ ਨੇ ਮੇਰੇ ਜਿੰਨੇ ਵੀ ਮੇਰੇ ਨਾਲ ਚੱਲਦੇ ਨੇ ਉਹਨਾਂ ਨੇ ਬੜਾ ਸਪੋਰਟ ਕੀਤਾ ਇਸ ਕੰਮ ਦੇ ਵਿੱਚ ਸੋ ਇਸ ਕਰਕੇ ਮੈਂ ਸਮਝਦਾ ਕਿ ਕੋਈ ਲੜਾਈ ਔਖੀ ਨਹੀਂ ਅੱਜ ਇਹੋ ਹੀ ਮੈਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਅੰਤਰਰਾਸ਼ਟਰੀ ਦਿਵਸ ਦੇ ਉੱਤੇ ਨਸ਼ਾ ਛਡਾਊ ਜਿਹੜਾ ਕੰਮ ਹੈ ਇਹ ਤਾਂ ਹੀ ਸਿਰੇ ਚੜ੍ਹ ਸਕਦਾ ਜਦੋਂ ਅਸੀਂ ਸਾਰੇ ਆਪ ਦੀ ਜ਼ਿੰਮੇਵਾਰੀ ਸਮਝਦੇ ਹੋਏ ਇਸ ਜੰਗ ਦੇ ਵਿੱਚ ਆਪਣਾ ਜਿਹੜਾ ਯੋਗਦਾਨ ਪਾਈਏ ਅਤੇ ਆਪਣੇ ਕੁਰਾਹੇ ਪਏ ਨੌਜਵਾਨਾਂ ਨੂੰ ਰਾਏ ਪਾ ਕੇ ਪੰਜਾਬ ਨੂੰ ਮੁੜ ਤਰੱਕੀ ਦੀਆਂ ਨੀਹਾਂ 'ਤੇ ਖੜਾ ਕਰੀਏ ਔਰ ਇਹਨੂੰ ਉਹ ਹੱਸਦੇ ਵੱਸਦੇ ਸਾਡੇ ਗੱਭਰੂ ਮੁਟਿਆਰਾਂ ਜਿਹੜੀਆਂ ਪੰਜਾਬ ਦੀਆਂ ਫਿਰ ਵੇਖਣ ਨੂੰ ਮਿਲਣ ਔਰ ਪੰਜਾਬ ਸੋਨੇ ਦੀ ਚਿੜੀਆ ਬਣੇ ਕੁਛ ਦਿਨ ਪਹਿਲਾਂ ਜਿਹੜਾ ਬੱਸ ਸਟੈਂਡ ਦਾ ਕੰਮ ਸ਼ੁਰੂ ਕਰਾ ਦਿੱਤਾ ਗਿਆ ਸੀ ਜਿਹੜਾ ਕਾਫੀ ਸਪੀਡ ਨਾਲ ਚੱਲ ਰਿਹਾ ਔਰ ਅੱਜ 4 ਵਜੇ ਮੈਂ ਅੰਡਰਬ੍ਰਿਜ ਦਾ ਕੰਮ ਜਿਹੜਾ ਉਹਦੇ ਵਿੱਚ ਹੀ ਸੀਗਾ SD ਕਾਲਜ ਤੋਂ ਲੈ ਕੇ ਸੰਗਲਪੁਰਾ ਰੋਡ ਜੀ ਦੀ ਵਾਈਡਨਿੰਗ ਲਈ ਹੋਈ ਸੀ ਅੱਜ 4 ਵਜੇ ਉਹਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਔਰ ਅੰਡਰਬ੍ਰਿਜ ਦੇ ਜਿਹੜੇ ਦਰਖਤ ਕੱਟਣੇ ਸੀਗੇ ਉਹ ਮਨਜ਼ੂਰੀ ਲੈ ਕੇ ਉਹਦੀ ਕਟਿੰਗ ਹੋ ਚੁੱਕੀ ਹੈ ਆਉਣ ਵਾਲੇ ਥੋੜ੍ਹੇ ਦਿਨਾਂ 'ਚ ਜਿਹੜਾ ਅੰਡਰਬ੍ਰਿਜ ਦਾ ਜਿਹੜਾ ਕੰਮ ਆ ਔਨ ਗਰਾਊਂਡ ਜਿਹੜਾ ਸ਼ੁਰੂ ਕਰਨ ਜਾ ਰਿਹਾ ਅੱਜ ਤੁਸੀਂ ਇਹ ਸਮਝ ਸਕਦੇ ਹੋ ਕਿ 4 ਵਜੇ ਜਿਹੜੀ ਆ ਇਟਸ ਏ ਪਾਰਟ ਆਫ ਅੰਡਰਬ੍ਰਿਜ ਉਹਦੀ ਸ਼ੁਰੂਆਤ ਮੈਂ ਕਰਨ ਜਾ ਰਿਹਾ।